ਉਹ ਜਦੋਂ ਅੰਦਰ ਵੜ ਗਏ ਤੇ ਅੰਦਰੋਂ ਆਉਣ ਚੀਕਾ ਉਹ ਮੈਨੂੰ ਬਚਾ ਲਓ ਮੈਥੋਂ ਗਲਤੀ ਹੋ ਗਈ ਮੈਨੂੰ ਇੱਕ ਵਾਰੀ ਮਾਫ ਕਰ ਦਿਓ ਭੂਤ ਮਾਰੇ ਚੀਕਾ। वाहिगुरु जी का खालसा वाहिगुरु जी की फतेह। गुर प्यारे हो, अक्सर असी वेखते हैं कि आसे पासे साडे बहुत सारे लोग अजिहे ने जो झूठ ते पखंड दी दुनिया विच रहिंदे ने, जो ढोंग अडंबर करते रहिंदे ने, भूत प्रेत विशाच आत्मावां अजिहियां गल्लां करके लोगों नूं डराउंदे ने धमकांदे ने। पर तुसी सुन के हैरान रह जाओगे कि भूत भी चीकां मारदे ने, भूत भी माफिया मंगदे ने। जी हाँ, पर ये भूत कौन सी जिसने माफिया मंगिया, ए भूत कौन सी जिसने चीका मारिया, ते आखिर कितना इस भूत ने अपना सब कुछ बदल दिता, सब कुछ छाड़ दिता। दस रहे ने प्रिंसिपल बचित्तर सिंह तरसिका। जदों भूत चीका मारे माफिया मंगे एक वारी मैनू छड़ा दो मैं मुड़के नहीं करता। तुसी अक्सर सुनिया वो बंदे ते गलतियां माफिया मंगदे सुनी होणगे, पर कदी भूतां नूं माफिया मंगदियां चीकां मारदियां नहीं सुनिया होगा। पर वीरियो बिलकुल ही सच्चियां घटनावां ने जिन्हां विचों मैं तुहाडे नाल दो सांझियां करांगा कि भूतां ने हथ भी जोड़े, माफिया भी मंगियां ते भूत सुधर भी गए। और मैं अपनी गल पूरी करन तों पहलां तुहानूं थोड़ा जिहा विचार कर दवा कि आ जिहड़ी है कोई 1 लाख रुपया इक तांत्रिक तों वापस कराया। इसे तरह कुछ विद्यार्थी जिहड़े सी ओह पिंडां दे विच जाके लोकां नूं जागरूक कर रहे वहमां भरमां तों। इहो जिहियां जिहड़ियां डायरियां ने सारियां जिहड़ियां ने भरियां पईयां ने पखंडियां बाबियां दे पर्दियां फाशां दी, ते उहनां समयां दे विच साडे कोल रिकॉर्डिंग लई की हुंदा सी कि तां कि कोई साडे कोल सबूत वी रहि जावे। इह छोटियां छोटियां कैसेटां ते नाल ही एडे कर रिकॉर्डर हुंदे सन छोटे जे। बिलकुल इह मैं तुहाडे नाल सांझा इस करके कर रहा कि कोई वीर इह ना कहे कि पता नहीं शायद उदां ही काल्पनिक ना होवे कि भूत थोड़ा चीकां मार सकदे। वीरियो वाकया भी की होया, अमृतसर दे दो हलके ने, एक जंडियाला गुरु एक मजीठा हलका। इन्हां दोवां पिंडां दी इक घटनावां मैं तुहाडे नाल सांझियां करांगा जदों भूतां ने रौला पाया कि मिहानू बचा लो चीकां मारियां। होया की कि प्लस वन दा इक साडा विद्यार्थी सी, 2011 दी गल आ, उदों मैं अपनी जॉब ते सां। ते उस समय की हुआ कि जो पिंडा जाने फिर विद्यार्थी साडे नाल जुड़े हुए सी, उन्हां च बड़ा इंटरस्ट सी क्योंकि वह भी बाबे नानक की विचारधारा नाल जुड़े सी। खंडियां दे खिलाफ साडी लड़ाई उन्हां दे भैड़े कर्मां करके सी, ना कि किसी नाल साडी ईरखा जां कोई होर कोई कारण सी, ना ही कोई नास्तकता सी। सिर्फ ना सिर्फ लड़ाई साडी इह कि बाबे नानक की विचारधारा नूं घर घर पहुंचाउणा। वीरियो वाकया की हुआ कि एक मतलब जिमीदार फैमिली का मुंडा सी, प्लस वन का, शरीर पक्षों काफी मजबूत सी। उन्हां दे मां प्यो थोड़ा वहमी भरमी सी, ओह किसे साधनी दे अड़िके चढ़ गए ते साधनी ने कहा कि तुहाडे घर विच भूत प्रेत आत्मा आ, इहने तुहाडे मुंडे दा नुकसान कर देना। ते उहदे चक्कर दे विच ओह पावां दे नां ते कदी किन्ने रुपये लै जे, कदी किन्ने रुपये लै जे, ते काफी ज्यादा ओह पैसे लै चुकी सी, हजारां लखां रुपयां दे रूप विच। ते मुंडा जिहड़ा सी ओह लड़दा सी घरदिआं नूं समझाउंदा सी, लेकिन घरदे उहदे समझदे नहीं। ओह कहिंदे वी तूं ते कमला, तैनूं ते पता कोई नहीं भूत प्रेत आत्मा हुंदियां ने। ओ फिर उन्हें की किया कि ओ दुखी रहन लग पाया इस विषय नूं लैके, ते फिर ओ हल भी चाहुंदा सी। फिर एक दिन उन्हें आके अपनी सारी कहानी मैनूं दसी कि कहिंदा कि सर जी आ गल होई आ ते तुसीं इहदा कोई हल दसो। फिर उन्हें अपनी सोच मुताबक बह के सोच मुताबक एक फैसला किया। ओ मुंडा घर गया ते 2 दिन स्कूल ना आया, ते 2 दिन ओ की कर जबलियां टबलियां मारदा रहा, फड़ लो फड़ लो फड़ लो, आ गया आ गया आ गया। ਘਰਦਿਆਂ ਨੂੰ ਸ਼ੱਕ ਹੋ ਗਿਆ, ਯਕੀਨ ਹੋ ਗਿਆ ਕਿ ਮੁੰਡੇ ਦੇ ਵਿੱਚ ਕੋਈ ਭੂਤ ਆਤਮਾ ਆ ਗਈ। ਵਾਕਿਆ ਉਹ ਬੀਬੀ ਆਂਦੀ ਸੀ ਸਾਧਨੀ ਤੁਹਾਡੇ ਘਰ ਹੈਗਾ, ਇਹਨੇ ਮੁੰਡੇ ਦਾ ਨੁਕਸਾਨ ਕਰ ਦੇਣਾ। ਉਹ ਪਰਿਵਾਰ ਵਾਲਿਆਂ ਨੇ ਫਿਰ ਕੀ ਕੀਤਾ ਕਿ ਉਹ ਸਾਧਨੀ ਕੋ ਗਏ, ਸਾਧਨੀ ਨੂੰ ਅੱਗੇ ਹੀ ਉਹ ਠੱਗੀ ਸੀ, ਉਹਨੂੰ ਤੇ ਚਾ ਚੜ ਗਿਆ, ਕਹਿੰਦੀ ਜੀ 40,000 ਰੁਪਇਆ ਲੱਗੂ ਭੂਤ ਬਹੁਤ ਹੀ ਜਿਹੜਾ ਮਤਲਬ ਗੁੱਸੇ ਵਿੱਚ ਆ, ਬੜੀ ਆਤਮਾ ਬੜੀ ਗੁੱਸੇ ਵਿੱਚ ਆ, ਉਹਨੇ ਕੋਈ ਨੁਕਸਾਨ ਕਰ ਦੇਣਾ ਮੁੰਡੇ ਦਾ। ਮਾਪਿਆਂ ਨੇ ਕਿੱਥੋਂ ਕਿੰਜ ਕੀਤਾ, 40,000 ਰੁਪਇਆ ਉਹਨੂੰ ਦਿੱਤਾ ਵੀ ਤੂੰ ਆ ਜਾ। ਉਹ ਜਦੋਂ ਬੀਬੀ ਆਈ ਤਾਂ ਉਹਨੇ ਆ ਕੇ ਆਪਣੇ ਤਰੀਕੇ ਨਾਲ ਮੁੰਡਾ ਕਹੀ ਜਾਵੇ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਨੂੰ ਨਾ ਖੜਿਓ। ਉਹ ਬੀਬੀ ਬੜੀ ਖੁਸ਼ ਕਿ ਹੈਗਾ ਤੇ ਕੁਝ ਨਹੀਂ, ਉਹਨੂੰ ਤੇ ਪਤਾ ਸੀ ਕੋਈ ਗੱਲ ਨਹੀਂ ਹੈਗੀ। ਮਾਂ ਪਿਓ ਡਰੀ ਜਾਵੇ, ਮੁੰਡਾ ਵੀ ਅੰਦਰੇ ਅੰਦਰ ਥੋੜਾ ਹੈਗਾ ਮਜ਼ਬੂਤ ਸੀ ਸਰੀਰ ਤੌਰ ਤੇ, ਉਹ ਵੀ ਸਮਝਦਾ ਸੀ ਸਾਰੀ ਗੱਲ ਨੂੰ। ਉਹ ਉਹਨੂੰ ਪੁੱਛਿਆ ਸਾਧਨੀ ਨੇ ਆ ਕੇ ਵੀ ਤੂੰ ਕਿੱਦਾਂ ਜਾਵੇਂਗਾ, ਕਹਿੰਦਾ ਵੀ ਤੂੰ ਮੈਨੂੰ ਅੰਦਰ ਵਾੜ, ਅੰਦਰ ਵਾੜ ਕੇ ਮੈਨੂੰ ਸਮਝਾ ਜਾਂ ਮੈਨੂੰ ਖੜ, ਮੈਂ ਹੋਰ ਕੋਈ ਨਾ ਹੋਵੇ। ਉਹ ਸਾਧਨੀ ਬੜੀ ਖੁਸ਼ ਮਾਪਿਆਂ ਨੂੰ ਕਹਿੰਦੀ ਤੁਸੀਂ ਦੂਜੇ ਕਮਰੇ ਚ ਬਹਿ ਜਾਓ ਤੇ ਮੈਂ ਇਹਨੂੰ ਹੁਣੇ ਹੀ ਇਹਨੂੰ ਉਪਾਅ ਕਰ ਦੇਣੀ ਆ, ਕੋਈ ਗੱਲ ਨੀ। ਮੁੰਡੇ ਨੂੰ ਅੰਦਰ ਖੜਿਆ, ਅੰਦਰੋਂ ਮਾਰਿਆ ਕੁੰਡਾ, ਜੋ ਵੀ ਲੋਕ ਸੀ ਉਹ ਸਾਰਾ ਕੁਝ ਇਹਨਾਂ ਦੇ ਵਿੱਚ ਰਿਕਾਰਡ ਆ। ਆਹ ਕੈਸਟਾਂ ਦੇ ਵਿੱਚ ਰਿਕਾਰਡ ਮੈਂ ਸਾਂਝਾ ਨਹੀਂ ਕਰ ਸਕਦਾ, ਤੁਹਾਡੇ ਨਾਲ ਮਜਬੂਰੀ ਆ ਮੇਰੀ ਜੀ। ਹੋਇਆ ਵੀਰਿਓ ਕੀ,
ਉਹ ਜਦੋਂ ਅੰਦਰ ਵੜ ਗਏ ਤੇ ਅੰਦਰੋਂ ਆਉਣ ਚੀਕਾਂ ਉਹ ਮੈਨੂੰ ਬਚਾ ਲੋ ਮੈਨੂੰ ਬਚਾ ਲੋ ਮੈਥੋਂ ਗਲਤੀ ਹੋ ਗਈ ਮੈਨੂੰ ਇੱਕ ਵਾਰੀ ਮਾਫ ਕਰ ਦੋ ਭੂਤ ਮਾਰੇ ਚੀਕਾਂ ਕਾਰਨ ਕੀ ਸੀ ਕਿ ਮੁੰਡੇ ਨੇ ਜਦੋਂ ਬੀਬੀ ਅੰਦਰ ਗਈ ਉਹਨੂੰ ਫੜਿਆ ਵਾਲਾਂ ਤੋਂ ਫੜ ਕੇ ਦੇਹ ਚਪੇੜ ਤੇ ਚਪੇੜ ਦੇਹ ਛਤਰ ਤੇ ਛਤਰ ਉਹਨੇ ਚੰਗੀ ਮੀਂਹ ਵਰਾਇਆ ਉਦੋਂ ਅੰਦਰੋਂ ਵੱਜਣ ਚੀਕਾਂ ਬੀਬੀ ਦੀਆਂ ਕਿ ਮੈਥੋਂ ਗਲਤੀ ਹੋ ਗਈ ਮੈਨੂੰ ਬਚਾ ਲੋ ਉਹ ਇਹ ਸਾਰਾ ਵਾਕਿਆ ਜਿਹੜਾ ਵਾ 3 ਤੋਂ 5 ਮਿੰਟ ਦੇ ਵਿੱਚ ਰਿਕਾਰਡ ਹੋਇਆ ਜਾਂ 3 ਤੋਂ 5 ਮਿੰਟ ਲੱਗਾ ਤੇ ਉਹਨੇ ਮਤਲਬ ਇੰਨਾ ਹੀ ਵਰਖਾ ਕੀਤੀ ਮਤਲਬ ਹੱਥਾਂ ਦੀ ਤੇ ਚਬਲਾਂ ਦੀ ਕਿ ਬੀਬੀ ਤੇ ਸੁੱਜ ਗਈ ਤੇ ਘਰ ਦੇ ਦਰਵਾਜ਼ਾ ਖੜਕਾਉਣ ਨੂੰ ਮੁੰਡਾ ਕਿੱਥੋਂ ਖੋਲੇ ਦਰਵਾਜ਼ਾ ਇੱਕ ਉਹਨਾਂ ਨੇ ਬਾਰੀ ਤੋੜੀ ਤੇ ਅੰਦਰ ਮੁੰਡਾ ਛੋਟਾ ਵਾਲਿਆ ਉਹਨੇ ਦਰਵਾਜ਼ਾ ਖੋਲਿਆ ਤੇ ਬੀਬੀ ਜਿਹੜੀ ਸੀ ਉਹ ਕੰਬੀ ਜਾਵੇ ਹੱਥ ਉਹਦੇ ਕੰਬੀ ਜਾਣ ਮੂੰਹ ਸਰੀਰ ਉਹਦਾ ਸੁੱਜ ਗਿਆ ਤੇ ਉਹ ਕਵੇ ਕਿ ਆਹ ਚੁੱਕੋ 40,000 ਰੁਪਇਆ ਮੈਂ ਤੇ ਝੂਠੀ ਆ ਤੁਸੀਂ ਤੇ ਮੈਨੂੰ ਮਰਵਾ ਦੇ ਲੱਗੇ ਹੋ ਮੈਂ ਨੀ ਇਹ ਕੰਮ ਕਰਦੀ ਸੀ ਮੈਂ ਤੇ ਸਾਰੀ ਕਹਾਣੀ ਉਹਨੇ ਆਪਣੀ ਬੁਲਾ ਦਿੱਤੀ ਕਹਿਣ ਤੋਂ ਭਾਵ ਕਹਿੰਦੀ ਕਿ ਬਾਕੀ ਸਵੇਰੇ ਪੈਸੇ ਆ ਕੇ ਮੇਰੇ ਕੋਲ ਘਰੋਂ ਲੈ ਜਾਓ ਜਿੰਨੇ ਮੈਂ ਤੁਹਾਡੇ ਕੋਲ ਲਏ ਆ ਹੋਇਆ ਕੀ ਵੀਰ ਰਿਹਾ ਉਹ ਬੀਬੀ ਸਦਾ ਲਈ ਇਹ ਕੰਮ ਹੀ ਛੱਡ ਗਈ ਆਪਣੇ ਘਰੋਂ ਜਾ ਕੇ ਥੜੀ ਥੋੜੀ ਪੁੱਟੀ ਫੋੜਵਾ ਪੁੱਟੀਆਂ ਕਹਿੰਦੀ ਅੱਜ ਤੋਂ ਬਾਅਦ ਨਹੀਂ ਕਰਦੀ ਬਹੁਤ ਬੁਰੀ ਹੋਈ ਆ ਇਸੇ ਤਰ੍ਹਾਂ ਦਾ ਹੀ ਵਾਕਿਆ ਵੀਰਿਓ ਇੱਕ ਜਿਹੜਾ ਜੰਡਿਆ ਮਜੀਠੇ ਹਲਕੇ ਦੇ ਬਲਾਕ ਤਰਸਿੱਕਾ ਦੇ ਪਿੰਡ ਦਾ ਆ ਉਹ ਉੱਥੇ ਕੀ ਸੀ ਇੱਕ ਮੁੰਡਾ 7ਵੀਂ ਕਲਾਸ ਸਾਡੇ ਕੋਲ ਪੜ੍ਹਦਾ ਸੀ ਉਹਦੇ ਗਵਾਂਢ ਦੇ ਵਿੱਚ ਹੀ ਜਿਹੜਾ ਸੀ ਇੱਕ ਪਖੰਡੀ ਸੀ ਜਿਹੜਾ ਡੋਲੀਆਂ ਖਿਡਾਉਣ ਦਾ ਕੰਮ ਕਰਦਾ ਸੀ ਤੇ ਘਰ ਦੇ ਬੜੇ ਤੰਗ ਸੀ ਤੇ ਮੁੰਡੇ ਕਿਉਂਕਿ ਜਦੋਂ ਬੰਦਾ ਕਿਸੇ ਨਵੀਂ ਸੋਚ ਨਾਲ ਜੁੜਦਾ ਉੱਥੇ ਜੋਸ਼ ਬੜਾ ਹੁੰਦਾ ਉਹਨੇ ਕਿਹਾ ਵੀ ਇਹ ਤਾਂ ਹਟਦਾ ਨੀ ਮੈਨੂੰ ਕਹਿੰਦਾ ਸਰ ਜੀ ਵੀ ਤੁਸੀਂ ਕੋਈ ਉਪਾਅ ਦੱਸੋ ਕੋਈ ਇਹਦਾ ਹੱਲ ਕੱਢੋ ਮੈਂ ਪੁੱਤਰ ਕੋਈ ਗੱਲ ਨੀ ਆਪੇ ਨਿਕਲ ਜਾਣਾ ਤੂੰ ਚੰਗੀ ਸੋਚ ਉਹਨੇ ਆਪਣੀ ਸੋਚ ਮੁਤਾਬਕ ਉਹ ਮੰਗਲਵਾਰ ਖੇਡਾਂ ਦਿੰਦਾ ਸੀ ਤੇ ਮੰਗਲਵਾਰ ਦੇ ਦਿਨ ਤੇ ਉਹ ਡੋਲੀਆਂ ਖਿਡਾਉਂਦਾ ਸੀ ਆਪਣੇ ਵੱਲੋਂ ਤੇ ਉਹ ਆਪਣਾ ਉਹਨੇ ਮੰਗਲਵਾਰ ਦਾ ਸਰਦੀਆਂ ਦਾ ਮੌਸਮ ਸੀ ਸਰਦੀਆਂ ਦੇ ਦਿਨਾਂ ਦੇ ਵਿੱਚ ਉਹਨੇ ਮੁੰਡੇ ਨੇ ਵੀ ਛੋਟੀ ਜਿਹੀ ਬੁੱਕਲ ਮਾਰੀ ਇੱਕ 2 ਫੁੱਟ ਦੀ ਮਜ਼ਬੂਤ ਸੋਟੀ ਲਈ ਜਿਹਨੂੰ ਆਪਾਂ ਡੰਡਾ ਕਹਿ ਦਿੰਦੇ ਹਾਂ ਉਹਦੇ ਗਾੜੀ ਉਹਨੇ ਇੱਕ ਜਿਹੜਾ ਮੱਝਾਂ ਨੂੰ ਮੋਟੀ ਸਿਰਿੰਜ ਲਾਈ ਦੀ ਆ ਉਹ ਉਹਨੂੰ ਮਜ਼ਬੂਤੀ ਨਾਲ ਗਾੜੀ ਲਾ ਲਿਆ ਲਾ ਕੇ ਤਾਂ ਉਹ ਵੀ ਉਹਨਾਂ ਦੇ ਘਰ ਚਲ ਗਿਆ ਜਦੋਂ ਹੋਰ ਵੀ ਉੱਥੇ 40-50 ਜਾਣੇ ਆ ਗਏ ਉਹਨੇ ਡੋਲੀਆਂ ਖੇਡੀਆਂ ਖੇਡਣ ਤੋਂ ਬਾਅਦ ਵਾਲ ਖੋਲ ਲਏ ਤੇ ਹੱਥ ਥੱਲੇ ਲਾ ਕੇ ਲੱਗ ਪਿਆ ਸਿਰ ਮਾਰਨ 5-4 ਜਾਣੇ ਬੈਠੇ ਬਾਬਾ ਜੀ ਸਾਡੇ ਘਰ ਧਿਆਨ ਮਾਰੋ ਕੰਮ ਚੱਲ ਰਿਹਾ ਸੀ ਉਹ ਮੁੰਡੇ ਨੇ ਕੀ ਕੀਤਾ ਕਿ ਉਹ ਜਿਹੜੀ ਸੋਟੀ ਉਹਦੀ ਜਿਹੜੀ ਲੱਤ ਦੇ ਮਾਸ ਦੇ ਵਿੱਚ ਖੁਬਾ ਦਿੱਤੀ ਤੇ ਬਾਬਾ ਮਾਰੇ ਚੀਕਾਂ ਹੋਏ ਤੇ ਆ ਨਾਲ ਹੀ ਲੱਗ ਪਿਆ ਗਾਲਾਂ ਕੱਢਣ ਕਿਉਂਕਿ ਦਰਦੀ ਇੰਨੀ ਹੋਈ ਤੇ ਉਹ ਮੁੜ ਕੇ ਸਾਰਿਆਂ ਲੋਕਾਂ ਨੂੰ ਪਤਾ ਲੱਗ ਗਿਆ ਤੇ ਪਖੰਡੀ ਆ ਤੇ ਚੀਕਾਂ ਮਾਰਦਾ ਲੱਗ ਪਿਆ ਰੋਣ ਲੱਗ ਪਿਆ ਉਹ ਮੁੰਡਾ ਚੁੱਪ ਕਰਕੇ ਖਿਸ ਗਿਆ ਉੱਥੋਂ ਤੇ ਇਸ ਤਰ੍ਹਾਂ ਉਹਦਾ ਵੀ ਪਰਦਾ ਫਾਸ਼ ਹੋ ਗਿਆ ਲੇਕਿਨ ਉਦੋਂ ਬਾਅਦ ਲੋਕਾਂ ਨੇ ਫਿਰ ਉਹਨੂੰ ਛਤਰ ਫੇਰਿਆ ਵੀ ਤੂੰ ਤੇ ਪਖੰਡ ਕਰਦਾ ਹਾਂ ਕਹਿਣ ਤੋਂ ਭਾਵ ਕਿ ਇਹ ਵੀ ਇੱਕ ਗੁਰੀਲਾ ਯੁੱਧ ਨੀਤੀ ਦੇ ਰਾਹੀਂ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੋਨਾਂ ਦਾ ਪਰਦਾ ਫਾਸ਼ ਹੋਇਆ ਇਸ ਤਰ੍ਹਾਂ ਵੀਰਿਓ ਜਿਹੜੇ ਭੂਤ ਪ੍ਰੇਤ ਨੇ ਚੀਕਾਂ ਮਾਰਦੇ ਨੇ ਕਾਰਨ ਕੀ ਆ ਕਿ ਇਹ ਸਾਰਾ ਇੱਕ ਪਖੰਡ ਹੁੰਦਾ ਵਹਿਮ ਭਰਮ ਹੁੰਦਾ ਅੰਧ ਵਿਸ਼ਵਾਸ ਹੁੰਦਾ ਇਹੋ ਜਿਹੜੇ ਨੇ ਬਹੁਤ ਸਾਰੀਆਂ ਕਹਾਣੀਆਂ ਦੇ ਪਰਦੇ ਜਿਹੜੇ ਨੇ ਮੇਰੇ ਕੋਲ ਇਹਨਾਂ ਡਾਇਰੀਆਂ ਦੇ ਵਿੱਚ ਸਾਂਭੇ ਪਏ ਨੇ ਜਿਨ੍ਹਾਂ ਦੇ ਵਿੱਚ ਅਣਗਿਣਤ ਹੀ ਜਿਹੜੇ ਪਖੰਡੀਆਂ ਦੇ ਜਿਹੜੇ ਆ ਪਰਦੇ ਫਾਸ਼ ਹੋਏ ਨੇ ਤੁਸੀਂ ਆ ਵੇਖ ਸਕਦੇ ਹੋ ਇੱਕ ਬੰਦੇ ਦੀ ਘਰ ਦੀ ਜਿਹੜੀ ਪਖੰਡੀ ਸਾਧਨਾ ਹੀ ਫਰਾਰ ਹੋ ਗਈ ਸੀ ਕਹਿਣ ਤੋਂ ਭਾਵ ਮੇਰਾ ਕੀ ਕਿ ਇਹ ਜਿਹੜੇ ਕੰਮ ਕੀਤਾ ਸੀ ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਸਮਰਪਿਤ ਕੀਤਾ ਤਾਂ ਕਿ ਲੋਕ ਜਿਹੜੇ ਨੇ ਗੁਰੂ ਨਾਨਕ ਸਾਹਿਬ ਨਾਲ ਜੁੜ ਜਾਣ ਅੱਜ ਸਾਡੇ ਪੰਜਾਬ ਵਿੱਚ ਖਾਸ ਕਰਕੇ ਬਹੁਤ ਵੱਡਾ ਬਦਲਾਅ ਆ ਚੁੱਕਾ ਆ ਤੇ ਨਵੀਂ ਜਿਹੜੀ ਪੀੜ੍ਹੀ ਸਾਡੀ ਆ ਨਵੀਂ ਜਨਰੇਸ਼ਨ ਜਿਹੜੀ ਆ ਉਹ ਇਹਨਾਂ ਵਹਿਮਾਂ ਭਰਮਾਂ ਨੂੰ ਨਕਾਰ ਚੁੱਕੀ ਆ ਤੇ ਬਾਬੇ ਨਾਨਕ ਦੀ ਸੋਚ ਨਾਲ ਜੁੜ ਚੁੱਕੀ ਆ ਇੰਜ ਦੀਆਂ ਸਾਰੀਆਂ ਵਿਚਾਰਾਂ ਤੁਹਾਡੇ ਆਪਣੇ ਯੂਟਿਊਬ ਚੈਨਲ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਤੇ ਅਪਲੋਡ ਨੇ ਮੈਂ ਆਸ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਹੀ ਅਗਾਂਹ ਵਧੂ ਸੋਚ ਦਾ ਪ੍ਰਚਾਰ ਕਰਦੇ ਰਹੋਗੇ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਪਖੰਡੀਆਂ ਤੋਂ ਬਚ ਕੇ ਤੇ ਬਾਬੇ ਨਾਨਕ ਦੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਸੋਚ ਨਾਲ ਜੁੜ ਸਕਣ ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂ ਗੁਰ ਪਿਆਰਿਓ ਤੁਸੀਂ ਪੂਰੀਆਂ ਕਹਾਣੀਆਂ ਸੁਣੀਆਂ ਕਿ ਆਖਿਰ ਕਿੱਦਾਂ ਕੁਝ ਢੋਂਗੀ ਆਪਣੇ ਧੰਦੇ ਚਲਾਉਣ ਵਾਸਤੇ ਲੋਕਾਂ ਨੂੰ ਵਰਗਲਾਉਂਦੇ ਨੇ ਬੇਵਕੂਫ ਬਣਾਉਂਦੇ ਨੇ ਜਿੱਦਾਂ ਇੱਕ ਬੀਬੀ ਨੇ ਇੱਕ ਬੱਚੇ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਨੌਜਵਾਨ ਨੂੰ ਕਿ ਇਸ ਦੇ ਉੱਤੇ ਕੋਈ ਮਾੜਾ ਸਾਇਆ ਹੈ ਅਤੇ ਮਾਪੇ ਆਪਣੇ ਬੱਚੇ ਦਾ ਧਿਆਨ ਰੱਖਣ ਲੱਗ ਪਏ ਵਾਰ ਵਾਰ ਉਸ ਬੱਚੇ ਨੂੰ ਸਤਾਉਣ ਲੱਗ ਪਏ ਅਤੇ ਉਸ ਬੱਚੇ ਨੇ ਤੰਗ ਹੋ ਕੇ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਨਾਲ ਇਹ ਗੱਲਬਾਤ ਜਦੋਂ ਸਾਂਝੀ ਕੀਤੀ ਤਾਂ ਉਸ ਤੋਂ ਬਾਅਦ ਜੋ ਇਹਨਾਂ ਨੇ ਪਲੈਨਿੰਗ ਕੀਤੀ ਉਹ ਨੇਪਰੇ ਚੜ੍ਹੀ ਅਤੇ ਕਿੱਦਾਂ ਉਹੀ ਬੀਬੀ ਚੀਕਾਂ ਮਾਰ ਮਾਰ ਮਾਫੀਆਂ ਮੰਗਦੀ ਸੀ ਜਿਹੜੀ ਦਾਅਵਾ ਕਰਦੀ ਸੀ ਕਿ ਨੌਜਵਾਨ ਦੇ ਅੰਦਰ ਕਿਸੇ ਪਰਾਈ ਆਤਮਾ ਦਾ ਸਾਇਆ ਹੈ ਜਾਂ ਕਿਸੇ ਨੇ ਕੁਛ ਇਸ 'ਤੇ ਜਾਦੂ ਟੂਣਾ ਕੀਤਾ ਹੈ ਅਤੇ ਛਿੱਤਰ ਫਿਰਨ ਤੋਂ ਬਾਅਦ ਉਹ ਔਰਤ ਆਪ ਅਜਿਹੇ ਕੰਮ ਕਰਨ ਨੂੰ ਛੱਡ ਗਈ ਪੁੱਛਾਂ ਦੇਣੀਆਂ ਛੱਡ ਗਈ ਜਾਦੂ ਟੂਣੇ ਕਰਨਾ ਛੱਡ ਗਈ
ਤੇ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਬਾਬੇ ਨਾਨਕ ਦੇ ਦੱਸੇ ਹੋਏ ਰਾਹ 'ਤੇ ਚੱਲੀਏ। ਅੱਜ ਮੁੜ ਸਿੱਖ ਕੌਮ ਨੂੰ ਉਸ ਗੰਦਗੀ ਦੇ ਵਿੱਚ ਧੱਕਿਆ ਜਾ ਰਿਹਾ ਹੈ, ਉਹਨਾਂ ਢੋਂਗ ਡੰਬਰਾਂ ਵਿੱਚ ਫਸਾਇਆ ਜਾ ਰਿਹਾ ਹੈ ਜਿਸ ਦੇ ਵਿੱਚੋਂ ਸਾਨੂੰ ਬਾਬੇ ਨਾਨਕ ਨੇ ਬਾਹਰ ਕੱਢਿਆ ਸੀ। ਅੱਜ ਮੁੜ ਸਿੱਖ ਕੌਮ ਦੀ ਬਹੁਤਾਤ ਗਿਣਤੀ ਅਜਿਹੀ ਹੈ ਜੋ ਢੋਂਗੀ ਸਾਧਾਂ ਦੇ ਪਿੱਛੇ ਲੱਗ ਗਈ ਹੈ, ਜੋ ਦੇਹਧਾਰੀਆਂ ਦੇ ਪਿੱਛੇ ਲੱਗ ਗਈ ਹੈ, ਜੋ ਡੇਰਿਆਂ ਦੇ ਪਿੱਛੇ ਲੱਗ ਗਈ ਹੈ, ਜੋ ਮੰਦਰਾਂ ਦੇ ਵਿੱਚ ਜਾ ਜਾ ਕੇ ਢੱਲ ਖੜਕਾ ਰਹੀ ਹੈ ਅਤੇ ਆਪਣੇ ਕਲਗੀਧਰ ਦੇ ਹੁਕਮ ਭੁੱਲ ਗਈ ਹੈ। ਇਸ ਲਈ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਹਰ ਧਰਮ ਹਰ ਵਰਗ ਦੀ ਇੱਜ਼ਤ ਜ਼ਰੂਰ ਕਰੋ। ਤੁਹਾਡੇ ਧਰਮ ਦੀ ਜੋ ਮਰਿਆਦਾ ਹੈ, ਪਰ ਤੁਸੀਂ ਉਸ ਮਰਿਆਦਾ ਦੇ ਵਿੱਚ ਜ਼ਰੂਰ ਪਰਪੱਖ ਰਹੋ, ਆਪਣੇ ਗੁਰਾਂ ਦੇ ਦੱਸੇ ਹੋਏ ਰਾਹ 'ਤੇ ਚੱਲੋ ਤਾਂ ਜੋ ਤੁਹਾਨੂੰ ਕੋਈ ਢਾਹ ਨਾ ਲਾ ਸਕੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗਿਆਨ ਦਾ ਅਜਿਹਾ ਅਥਾਹ ਭੰਡਾਰ ਹੈ, ਜੇਕਰ ਤੁਸੀਂ ਉਸ ਗਿਆਨ ਪੂੰਜੀ ਨੂੰ ਆਪਣੇ ਅੰਦਰ ਸਮਾ ਲਓਗੇ ਤਾਂ ਕਦੇ ਹੋ ਹੀ ਨਹੀਂ ਸਕਦਾ ਕਿ ਕਦੇ ਵੀ ਕੋਈ ਵੀ ਤੁਹਾਨੂੰ ਨੁਕਸਾਨ ਪਹੁੰਚਾ ਸਕੇ ਜਾਂ ਢਾਹ ਲਾ ਸਕੇ। ਉਮੀਦ ਕਰਦੇ ਹਾਂ ਤੁਸੀਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋਗੇ। ਵਿਚਾਰ ਚੰਗੇ ਲੱਗੇ ਹੁਣ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਅਤੇ ਪੰਜਾਬੀਅਤ ਨਾਲ ਜੁੜੀ ਹਰ ਗਤੀਵਿਧੀ, ਸੱਤਾ ਅਤੇ ਸਿਆਸਤ ਦੀ ਹਰ ਖਬਰ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ।